के बीटेक करके टीचिंग लाइन की जॉब छड़ के फिर इधर नूं आ गए। स्कूल बंद होने के कारण सैलरी रिलीज नहीं हो रही थी, स्कूल बंद हो गए सैलरी रिलीज नहीं हुई, 3 to 4 months घर फ्री बैठना पै गया। थोड़ा सोचा कि चलो कोई ना कोई छोटा मोटा काम करके देखते हैं, अगर छोटी मोटी कोई डिलीवरी वगैरह की जॉब मिलती है वो कर लें, नाल नाल नहीं कोई अपना छोटा मोटा काम कर लें। सानू भी लगे कि चलो काम छोटा नहीं, मानते कि काम छोटा होगा लोग कहेंगे कि क्योंकि लॉकडाउन खत्म हो जाएगा असं अपना काम बंद कर देंगे। जॉब वधिया ठीक चल रही है, सैलरी ला 6 साल तो जॉब कर रहे हैं, जॉब ही करांगे, पर फिर मन दे विच विचार आया कि नहीं अपना काम किया इन्हू असी बंद नहीं करना। विचार भी यही सी कि क्यों ना किसी के थले काम करना वो अपना काम किया जाए। भाई जी जदों ये काम शुरुआत करते हैं कहते हैं ना कि जदों दुनिया नालों वक्रे चलते हैं तो लोग निंदन वाले भी होंगे, किन्ने क लोगों ने निंदिया? ਉਹੀ ਗੱਲ ਕਿ ਸਾਡੇ ਸਿਰ 'ਤੇ ਵਕਤ ਪਿਆ ਹੋਇਆ ਸੀ, ਉੱਥੇ ਸਾਨੂੰ ਕਰਨਾ ਪੈਣਾ। ਕਈ ਵਾਰ ਕੋਈ ਕਸਟਮਰ ਹੀ ਕਹਿ ਜਾਂਦਾ ਕਿ ਭਾਅ ਜੀ ਚੰਗੇ ਭਲੇ ਸਰਦਾਰ ਹੋ ਤੁਸੀਂ, ਇਹ ਆਪਣੇ ਵਾਸਤੇ ਕੰਮ ਨਹੀਂ ਬਣਿਆ, ਛੋਟਾ ਕੰਮ ਹੈ, ਕਦੇ ਅਸੀਂ ਇਹ ਕੰਮ ਕਿਸੇ ਨੂੰ ਕਰਦੇ ਨਹੀਂ ਦੇਖਿਆ। ਤਾਂ ਇੱਕ ਵਾਰ ਫੀਲ ਵੀ ਹੁੰਦਾ ਸੀ ਕਿ ਯਾਰ ਨਹੀਂ ਇਹ ਕਸਟਮਰ ਨੇ ਇਹ ਗੱਲ ਕਹਿਤੀ। ਸਾਡਾ ਇਹੋ ਜਿਹਾ ਸਿਸਟਮ ਬਣ ਗਿਆ ਕਿ ਸਾਨੂੰ ਹਰੇਕ ਨੂੰ ਇਹ ਲੱਗਦਾ ਕਿ ਅਸੀਂ ਇੱਥੇ ਆਪਣਾ ਕੰਮ ਕਰ ਨਹੀਂ ਸਕਦੇ। ਮੇਨ ਸਾਡੀ ਥਿੰਕਿੰਗ ਇਹ ਹੋ ਗਈ ਕਿ ਸਾਨੂੰ ਲੋਕ ਇਹ ਕਹਿਣਗੇ ਉਹ, ਅਸੀਂ ਵੀ ਆਖਰ ਦੇ ਵਿੱਚ ਹੁਣ ਅਸੀਂ ਫੋਰਨ ਕੰਟਰੀ ਜਾਂਦੇ ਹਾਂ, ਉੱਥੇ ਜਾ ਕੇ ਅਸੀਂ ਲੇਬਰ ਵਰਕ ਹੀ ਕਰ ਰਹੇ ਹਾਂ। ਕਿੰਨੇ ਲੋਕ ਆ ਕੇ ਇੱਥੇ ਲੇਬਰ ਵਰਕ ਕਰ ਰਹੇ, ਲੇਬਰ ਵਰਕ ਕਰਕੇ ਉਹਨਾਂ ਨੇ ਆਪਣੇ ਘਰ ਵੀ ਇੱਥੇ ਬਣਾ ਲਏ, ਇੱਥੋਂ ਦੇ ਰੈਜੀਡੈਂਸਲ ਹੋ ਗਏ, ਉਹਨਾਂ ਨੇ ਆਪਣਾ ਆ ਕੇ ਇੱਥੇ ਅਗਰ ਇੰਨੀ ਡਿਵੈਲਪਮੈਂਟ ਕਰ ਸਕਦੇ ਆ, ਆਪਣੇ ਪਰਿਵਾਰ ਉਹਨਾਂ ਨੇ ਇੱਥੇ ਬੁਲਾ ਲਏ, ਆਪਣੇ ਪੰਜਾਬ ਦੇ ਵਿੱਚ ਮੈਨੂੰ ਇਹ ਲੱਗਦਾ ਕਿ 40% ਤਾਂ ਸਾਨੂੰ ਉਹੀ ਬਾਹਰਲੀ ਦੇਖਣ ਨੂੰ ਮਿਲਦੇ ਆ। ਅਸੀਂ ਕਿਸੇ ਵੀ ਕੰਮ ਦੇ ਵਿੱਚ ਦੇਖੀਏ ਸਾਡੇ ਪੰਜਾਬੀ ਤਾਂ ਕਰਦੇ ਹੀ ਨਹੀਂ, ਹਰੇਕ ਸੋਚਦਾ ਕਿ ਨਹੀਂ ਯਾਰ ਉੱਥੇ ਜਾ ਕੇ ਅਸੀਂ ਹੋਰਾਂ ਦੇ ਥੱਲੇ ਕੰਮ ਕਰਨ ਦੀ ਬਜਾਏ ਅਸੀਂ ਕਿਉਂ ਨਾ ਇੱਥੇ ਆਪਣੇ ਕੰਮ ਸਾਂਭ ਲਈਏ। ਪੰਜਾਬੀ ਸਾਡਾ ਤਾਂ ਉਹੀ ਰਹਿ ਗਿਆ ਕਿ ਅਸੀਂ ਚਿੱਟਾ ਕੁੜਤਾ ਪਜਾਮਾ ਪਾ ਕੇ ਟਰੈਕਟਰ 'ਤੇ ਬੈਠ ਕੇ ਬਸ ਵਾਹੀ ਕਰਨ ਜੋਗੇ ਰਹਿ ਗਏ। ਅਸੀਂ ਖੇਤਾਂ ਦੇ ਵਿੱਚ ਚੰਗੇ ਤਰੀਕੇ ਨਾਲ ਕੰਮ ਨਹੀਂ ਕਰ ਸਕਦੇ, ਸਾਡੇ ਉਹ ਜਿਹੜਾ ਧੋਣ ਦੇ ਵਿੱਚ ਇੱਕ ਕਿੱਲ ਆ ਗਿਆ ਨਾ, ਉਹ ਅਸੀਂ ਕਿੱਲ ਆਪਣਾ ਕਿੱਲ ਨਹੀਂ ਕੱਢਣਾ, ਧੋਣ ਸਾਡੀ ਉੱਚੀ ਦੀ ਉੱਚੀ ਰਹਿਣੀ ਚਾਹੀਦੀ ਆ, ਸਾਨੂੰ ਇਹ ਹੈ ਕਿ ਭਾਵੇਂ ਖੋਖਲੇ ਹੋ ਜਾਈਏ। ਸਰਦੀਆਂ ਦੇ ਵਿੱਚ ਫਾਸਟ ਫੂਡ ਦਾ ਕੰਮ ਹੋ ਗਿਆ, ਸੂਪ ਵਗੈਰਾ ਦਾ ਹੋ ਗਿਆ, ਗਰਮ ਚੀਜ਼ਾਂ ਦਾ ਜੋ ਵੀ ਕੰਮ ਹੈ ਵਧੀਆ ਚੱਲਦਾ, ਚਲੋ ਉਹ ਟਰਾਈ ਕਰਦੇ ਹਾਂ, ਥੋੜ੍ਹਾ ਰਿਸਕ ਆ ਲਾਈਫ ਦੇ ਵਿੱਚ ਪਰ ਲਵਾਂਗੇ ਜ਼ਰੂਰ, ਉਹ ਵੀ ਕਰਕੇ ਦੇ। ਰਿਸਕ ਤੋਂ ਭਾਈ ਡਰ ਨਹੀਂ ਲੱਗਦਾ ਹੈਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਖਬਰੀ ਡਾਕੀਆ, ਮੇਰੇ ਪਿੱਛੇ ਇੱਕ ਵੀਰ ਖੜ੍ਹਾ, ਉਹ ਵੀਰ ਗ੍ਰੈਜੂਏਟ ਹੈ, ਬੀ ਟੈਕ ਹੈ, ਇੰਜੀਨੀਅਰ ਹੈ, ਪਰ ਟੀਚਿੰਗ ਦੀ ਲਾਈਨ ਛੱਡ ਕੇ ਹੁਣ ਨੌਜਵਾਨ ਆਈਸਕ੍ਰੀਮ ਦੀ ਰੇਹੜੀ ਲਾ ਰਿਹਾ। ਸੋਚ ਬੜੀ ਵੱਖਰੀ ਹੈ ਬੰਦੇ ਦੀ। ਬਾਈ ਨਾਲ ਗੱਲਬਾਤ ਕਰ ਰਹੇ ਸੀ, ਬਾਈ ਕਹਿੰਦਾ ਨੌਕਰ ਬਣ ਕੇ ਨਹੀਂ ਰਹਿਣਾ, ਚਾਹੇ ਛੋਟੇ ਕੰਮ ਹੋਵੇ, ਛੋਟੀ ਦੁਕਾਨ ਹੋਵੇ, ਪਰ ਉਹਦੇ ਮਾਲਕ ਬਣ ਕੇ ਰਹਿਣਾ। ਜੇ ਇੱਕ ਦਬਾਅ ਹੁੰਦਾ ਜਦੋਂ ਅਸੀਂ ਕੋਈ ਨੌਕਰੀ ਕਰਦੇ ਹੁੰਦੇ ਹਾਂ, ਉਹ ਬੰਦੇ ਦੇ ਵਿੱਚ ਰਹਿਣਾ ਪੈਂਦਾ, ਉਹ ਚੇਨ ਤੋੜ ਕੇ ਬਾਈ ਆਪਣਾ ਕਾਰੋਬਾਰ ਕਰਨ ਲੱਗੇ ਆ। ਬਹੁਤ ਵੱਖਰੀ ਜੀ ਸੋਚ ਹੈ ਨੌਜਵਾਨ ਦੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕੀ ਮਜਬੂਰੀ ਪਈ ਕਿ ਬੀ ਟੈਕ ਕਰਕੇ ਟੀਚਿੰਗ ਲਾਈਨ ਛੱਡ ਕੇ ਇਹ ਰੇਹੜੀ ਲਾ ਲਈ। ਬਾਈ ਦਾ ਨਾਮ ਲਵਨੀਤ ਸਿੰਘ ਹੈ, ਅਸੀਂ ਅਰਬਨ ਸਟੇਟ ਫੇਸ 2 ਪਟਿਆਲਾ ਦੇ ਵਿੱਚ ਖੜ੍ਹੇ ਹਾਂ, ਬਾਈ ਹੋਰੀ ਰੋਜ਼ ਆਈਸਕ੍ਰੀਮ ਦੀ ਇੱਥੇ ਰੇਹੜੀ ਲਾਉਂਦੇ ਆ। ਬਾਈ ਜੀ ਕੀ ਮਜਬੂਰੀ ਪੈ ਗਈ ਕਿ ਬੀ ਟੈਕ ਕਰਕੇ ਟੀਚਿੰਗ ਲਾਈਨ ਦੀ ਜੋਬ ਛੱਡ ਕੇ ਫਿਰ ਇੱਧਰ ਨੂੰ ਆ ਗਏ? ਬਾਈ ਜਿਵੇਂ ਹਰ ਇੱਕ ਇਨਸਾਨ ਦੇ ਨਾਲ ਲਾਸਟ ਈਅਰ ਕਰੋਨਾ ਟਾਈਮ ਲੋਕਡਾਊਨ ਦੇ ਵਿੱਚ ਘਟਨਾ ਵਾਪਰੀ ਹੈ, ਆਪਾਂ ਘਟਨਾ ਹੀ ਕਹਿ ਸਕਦੇ ਹਾਂ ਉਸ ਚੀਜ਼ ਨੂੰ, ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਹਾਲਾਤ ਹੋਣਗੇ। ਕਰੋਨਾ ਕਾਲ ਆਇਆ, ਉਸ ਤੋਂ ਬਾਅਦ ਲੋਕਡਾਊਨ ਲੱਗਿਆ, ਲੋਕਡਾਊਨ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੇ ਕਾਰੋਬਾਰ ਚਲੇ ਗਏ, ਅਸੀਂ ਵੀ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਸੀ। ਕਾਰੋਬਾਰ ਚਲੋ ਸਾਡਾ ਕਾਰੋਬਾਰ ਨਹੀਂ ਗਿਆ, ਅਸੀਂ ਜੋਬ ਦੇ ਉੱਤੇ ਕੰਟੀਨਿਊ ਸੀ, ਲੇਕਿਨ ਸਕੂਲ ਬੰਦ ਹੋਣ ਦੇ ਕਾਰਨ ਸੈਲਰੀ ਰਿਲੀਜ਼ ਨਹੀਂ ਹੋ ਰਹੀ ਸੀ, ਸਕੂਲ ਬੰਦ ਹੋ ਗਏ ਸੈਲਰੀ ਰਿਲੀਜ਼ ਨਹੀਂ ਹੋਈ, 3 to 4 months ਘਰ ਫ੍ਰੀ ਬੈਠਣਾ ਪੈ ਗਿਆ, ਸੈਲਰੀ ਨਹੀਂ ਮਿਲ ਰਹੀ ਸੀ, ਉਹਦੇ ਕਾਰਨ ਘਰ ਦਾ ਖਰਚਾ ਵੀ ਬੜੀ ਮੁਸ਼ਕਲ ਦੇ ਨਾਲ ਚੱਲਣ ਲੱਗਿਆ। ਸਾਨੂੰ ਇਹ ਸੀ ਕਿ ਯਾਰ ਫ੍ਰੀ ਬੈਠ ਕੇ ਘਰ ਦਾ ਖਰਚਾ ਚਲਾਉਣਾ ਬਹੁਤ ਮੁਸ਼ਕਲ ਹੋ ਗਿਆ, ਕਿਸੇ 'ਤੇ ਡਿਪੈਂਡ ਨਹੀਂ ਅਸੀਂ ਰਹਿ ਸਕਦੇ। ਤੋ ਸੋਚਦੇ ਹੋਏ ਥੋੜ੍ਹਾ ਸੋਚਿਆ ਕਿ ਚਲੋ ਕੋਈ ਨਾ ਕੋਈ ਛੋਟਾ ਮੋਟਾ ਕੰਮ ਕਰਕੇ ਦੇਖਦੇ ਹਾਂ, ਅਗਰ ਛੋਟੀ ਮੋਟੀ ਕੋਈ ਡਿਲੀਵਰੀ ਵਗੈਰਾ ਦੀ ਜੋਬ ਮਿਲਦੀ ਆ ਉਹ ਕਰ ਲੈਂਦੇ ਹਾਂ, ਨਾਲ ਨਾਲ ਨਹੀਂ ਕੋਈ ਆਪਣਾ ਛੋਟਾ ਮੋਟਾ ਕੰਮ ਕਰ ਲੈਂਦੇ ਹਾਂ। ਉਹ ਮਹਾਰਾਜ ਦਿਲੋਂ ਦਿਮਾਗ ਦੇ ਵਿੱਚ ਚਲੋ ਆਈਡੀਆ ਕਹਿੰਦੇ ਉਹ ਨਿਗਾਹ ਜਾਂ ਦਿਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਦਿਖਾਉਣੀ ਹੁੰਦੀ ਹੈ, ਸਾਡੇ ਮਨ ਦੇ ਵਿੱਚ ਆਇਆ ਸੀ ਚਲੋ ਆਈਸਕ੍ਰੀਮ ਦਾ ਕੰਮ ਸਾਨੂੰ ਠੀਕ ਲੱਗਿਆ, ਅਸੀਂ ਆਈਸਕ੍ਰੀਮ ਦਾ ਕੰਮ ਸ਼ੁਰੂ ਕੀਤਾ।
ਅਸੀਂ ਚਲੋ ਕੰਟੀਨਿਊ ਰੱਖਿਆ ਜਿੰਨਾ ਕੁ ਸਾਨੂੰ ਸਮਾਂ ਮਿਲ ਰਿਹਾ ਸੀ ਲੋਕਡਾਊਨ ਦੇ ਵਿੱਚ, ਥੋੜ੍ਹਾ ਸਮਾਂ ਸੀ, ਥੋੜ੍ਹੇ ਸਮੇਂ ਦੇ ਵਿੱਚ ਅਸੀਂ ਆਪਣਾ ਕੰਮ ਕਰਦੇ ਗਏ, ਥੋੜ੍ਹਾ ਹਾਰਡਵਰਕ ਕੀਤਾ, ਸਾਡਾ ਅੱਛੀ ਇਨਕਮ ਸਾਨੂੰ ਹੋਣੀ ਸ਼ੁਰੂ ਹੋ ਗਈ, ਸਾਡਾ ਘਰ ਦਾ ਖਰਚਾ ਬਿਲਕੁਲ ਸਹੀ ਚੱਲਣ ਲੱਗ ਗਿਆ। ਸਾਨੂੰ ਵੀ ਲੱਗਿਆ ਕਿ ਚਲੋ ਕੰਮ ਛੋਟਾ ਨਹੀਂ, ਮੰਨਦੇ ਸੀ ਕਿ ਕੰਮ ਛੋਟਾ ਹੋਊਗਾ, ਲੋਕ ਕਹਿਣਗੇ ਕਿ ਚਲੋ ਅਸੀਂ ਆਪਣਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੰਮ ਚਾਹੇ ਛੋਟਾ ਸੀ, ਜੋ ਮਰਜ਼ੀ ਸੀ, ਸਭ ਕੁਛ ਸੁਣਦੇ ਸੁਣਾਉਂਦੇ ਸੀ, ਆਪਣਾ ਕੰਮ ਕੀਤਾ ਤਾਂ ਸਾਨੂੰ ਠੀਕ ਲੱਗਿਆ, ਇਨਕਮ ਵਧੀਆ ਹੋਣ ਲੱਗ ਗਈ। ਉਸ ਤੋਂ ਬਾਅਦ ਅਸੀਂ ਕੰਟੀਨਿਊ ਕੰਮ ਨੂੰ ਕੰਟੀਨਿਊ ਰੱਖਿਆ ਨਵੰਬਰ ਤੱਕ। ਨਵੰਬਰ ਦੇ ਵਿੱਚ ਉਸ ਤੋਂ ਪਹਿਲਾਂ ਜਦੋਂ ਲੋਕਡਾਊਨ ਦੇ ਵਿੱਚ ਥੋੜ੍ਹਾ ਬਹੁਤਾ ਹੋਰ ਰਿਲੈਕਸੇਸ਼ਨ ਮਿਲੀ, ਲੋਕਡਾਊਨ ਖਤਮ ਵੀ ਹੋ ਗਿਆ, ਸਕੂਲ ਵੀ ਓਪਨ ਹੋ ਗਏ, ਫਿਰ ਅਸੀਂ ਜੋਬ ਦੇ ਉੱਪਰ ਵੀ ਸਾਡੀ ਉਹੀ ਰੂਟੀਨ ਦੁਬਾਰਾ ਸ਼ੁਰੂ ਹੋ ਗਈ, ਜੋਬ ਦੇ ਉੱਪਰ ਜਾਣਾ ਚੱਲ ਗਏ। ਜੋਬ ਦੇ ਨਾਲ ਨਾਲ ਫਿਰ ਅਸੀਂ ਕੰਮ ਨੂੰ ਬੰਦ ਨਹੀਂ ਕੀਤਾ। ਮੇਨ ਗੱਲ ਸਾਨੂੰ ਪਹਿਲਾਂ ਇਹ ਸੀ ਕਿ ਸਾਨੂੰ ਵੀ ਇਹ ਲੱਗਦਾ ਸੀ ਕਿ ਚਲੋ ਜਦੋਂ ਜੋਬ ਦੀ ਸਟਾਰਟਿੰਗ ਹੋ ਜੂਗੀ, ਲੋਕਡਾਊਨ ਖਤਮ ਹੋ ਜਾਏਗਾ, ਅਸੀਂ ਆਪਣਾ ਕੰਮ ਬੰਦ ਕਰ ਦਾਂਗੇ, ਜੋਬ ਵਧੀਆ ਠੀਕ ਚੱਲ ਰਹੀ ਹੈ, ਸੈਲਰ ਲੈ 6 ਸਾਲ ਤੋਂ ਜੋਬ ਕਰ ਰਹੇ ਹਾਂ, ਜੋਬ ਹੀ ਕਰਾਂਗੇ। ਪਰ ਫਿਰ ਮਨ ਦੇ ਵਿੱਚ ਵਿਚਾਰ ਆਇਆ ਕਿ ਨਹੀਂ, ਆਪਣਾ ਕੰਮ ਕੀਤਾ, ਇਹਨੂੰ ਅਸੀਂ ਬੰਦ ਨਹੀਂ ਕਰਨਾ, ਅਸੀਂ ਇਹਨੂੰ ਪਾਰਟ ਟਾਈਮ ਕੰਟੀਨਿਊ ਕਰਾਂਗੇ। ਅਸੀਂ ਨਾਲ ਨਾਲ ਜੋਬ ਵੀ ਕੀਤੀ, ਨਾਲ ਨਾਲ ਪਾਰਟ ਟਾਈਮ ਕੰਟੀਨਿਊ ਆਪਣਾ ਕੰਮ ਰੱਖਿਆ। ਕੰਮ ਦੇ ਨਾਲ ਨਾਲ ਚਲੋ ਠੀਕ ਸੀ। ਨਵੰਬਰ ਦੇ ਵਿੱਚ ਸੀਜ਼ਨ ਕਲੋਜ਼ ਹੋਣ ਤੋਂ ਬਾਅਦ ਨੈਕਸਟ ਈਅਰ ਹੁਣ ਜਿਵੇਂ ਫਿਰ ਤੁਹਾਨੂੰ ਪਤਾ ਹੀ ਹੈ, ਦੁਬਾਰਾ ਫਿਰ ਕਰੋਨਾ ਕਾਲ ਦੀ ਦੂਸਰੀ ਲਹਿਰ ਆ ਗਈ, ਦੁਬਾਰਾ ਫਿਰ ਉਹੀ ਹਾਲਾਤ ਬਣ ਗਏ। ਫਿਰ ਅਸੀਂ ਸਟਾਰਟਿੰਗ ਤੋਂ ਹੀ ਆਪਣਾ ਮਨ ਵੀ ਬਣਾ ਲਿਆ ਸੀ, ਵਿਚਾਰ ਵੀ ਇਹੀ ਸੀ ਕਿ ਕਿਉਂ ਨਾ ਕਿਸੇ ਦੇ ਥੱਲੇ ਕੰਮ ਕਰਨ ਨਾਲੋਂ ਆਪਣਾ ਕੰਮ ਕੀਤਾ ਜਾਵੇ। ਉਹੀ ਅਸੀਂ ਸੋਚਦੇ ਹੋਏ ਅਸੀਂ ਆਪਣਾ ਕੰਮ ਦੁਬਾਰਾ ਫਿਰ ਆਈਸਕ੍ਰੀਮ ਦਾ ਕੰਟੀਨਿਊ ਕਰ ਲਿਆ। ਹੁਣ ਠੀਕ ਹੈ, ਉਸ ਦੇ ਨਾਲ ਪਹਿਲਾਂ ਇੱਕ ਡਰਾਈਵ ਲਗਾਉਂਦੇ ਸੀ, ਨਾਲ ਨਾਲ ਅਸੀਂ 2 ਡਰਾਈਵਸ ਕੀਤੀਆਂ ਆਈਸਕ੍ਰੀਮ ਦੀਆਂ, ਫਿਰ ਅਸੀਂ 2 ਲੜਕੇ ਸਾਨੂੰ ਹੋਰ ਜਿਹੜੇ ਜ਼ਰੂਰਤਮੰਦ ਸੀ ਸਾਨੂੰ ਉਹ ਵੀ ਮਿਲੇ, ਅਸੀਂ ਉਹਨਾਂ ਨੂੰ ਨਾਲ ਐਡ ਆਨ ਕਰਕੇ ਹੁਣ ਸਾਡੀਆਂ 4 ਡਰਾਈਵਸ ਲੱਗ ਰਹੀਆਂ। ਹਾਂਜੀ ਬਾਈ, ਘਰ ਦਾ ਗੁਜ਼ਾਰਾ ਹੋ ਜਾਂਦਾ? ਘਰ ਦਾ ਗੁਜ਼ਾਰਾ ਭਾਅ ਜੀ, ਦੇਖੋ ਖਰਚਾ ਤਾਂ ਤੁਸੀਂ ਦੇਖੋ ਕਿ ਖਰਚਾ ਜਿੰਨਾ ਮਰਜ਼ੀ ਵਧਾ ਲਓ ਆਪਣੇ ਹੱਥ ਹੈ, ਜਿੰਨਾ ਮਰਜ਼ੀ ਘਟਾ ਲਓ ਵੀ ਆਪਣੇ ਹੱਥ ਹੈ ਗੁਜ਼ਾਰਾ ਕਰਨਾ। ਖਾਣੀ ਤਾਂ ਹਰ ਇੱਕ ਬੰਦੇ ਨੇ, 2 ਵਕਤ ਦੀ ਰੋਟੀ ਹੁੰਦੀ ਹੈ ਮੇਨਲੀ ਜੇ ਦੇਖਿਆ ਜਾਵੇ ਤਾਂ। ਸਾਨੂੰ ਇਹ ਸੀ ਕਿ ਚਲੋ ਛੋਟਾ ਕੰਮ ਹੈ, ਕਮਾਈ 100-200 ਬਣਿਆ ਕਰੂਗਾ ਰੋਜ਼ ਦਾ, ਵੀ ਚਲੋ ਠੀਕ ਹੈ ਘਰ ਦਾ ਗੁਜ਼ਾਰਾ, ਰੋਟੀ ਪਾਣੀ ਵਧੀਆ ਚੱਲੂਗਾ। ਪਰ ਜੇ ਉਸ ਸਿਸਟਮ ਦੇ ਨਾਲ ਦੇਖਿਆ ਜਾਵੇ, ਜਿੰਨੇ ਕੁ ਸਾਡੇ ਖਰਚੇ ਆ ਜਾਂ ਜਿੰਨੇ ਕੁ ਅਸੀਂ ਖਰਚੇ ਕਰਦੇ ਹਾਂ, ਸਾਡੀ ਫੈਮਿਲੀ ਦੇ ਖਰਚੇ ਲਗਾਈਏ ਜਾਂ ਅਸੀਂ ਆਪਣੇ ਖਰਚੇ ਲਗਾਈਏ, ਉਸ ਦੇ ਹਿਸਾਬ ਨਾਲ ਸਾਡਾ ਗੁਜ਼ਾਰਾ ਬਹੁਤ ਵਧੀਆ ਹੋ ਜਾਂਦਾ। ਹਾਂਜੀ ਬਾਈ ਜੀ, ਜਦੋਂ ਇਹ ਕੰਮ ਸ਼ੁਰੂਆਤ ਕਰਦੇ ਹਾਂ, ਕਹਿੰਦੇ ਆ ਨਾ ਕਿ ਜਦੋਂ ਦੁਨੀਆ ਨਾਲੋਂ ਵੱਖਰੇ ਚੱਲਦੇ ਹਾਂ ਤਾਂ ਲੋਕ ਨਿੰਦਣ ਵਾਲੇ ਵੀ ਹੁੰਦੇ ਆ, ਕਿੰਨੇ ਕੁ ਲੋਕਾਂ ਨੇ ਨਿੰਦਿਆ? ਬਾਈ ਜੇ ਸਪੋਰਟ ਦੀ ਹੋਰ ਗੱਲ ਕਰੀਏ ਤਾਂ 60% ਅਸੀਂ ਦੇਖਿਆ ਕਿ 60% ਲੋਕਾਂ ਦੀ ਸਾਨੂੰ ਸਪੋਰਟ ਵੀ ਮਿਲੀ ਹੈ, ਐਪਰੀਸ਼ੀਏਟ ਵੀ ਕੀਤਾ। ਇਹ ਨਹੀਂ ਕਿ ਸਾਨੂੰ ਕੋਈ ਐਪਰੀਸ਼ੀਏਟ ਨਹੀਂ ਕਰਦਾ ਸੀ। ਲਾਸਟ ਟਾਈਮ ਜਦੋਂ ਕਰੋਨਾ ਕਾਲ ਦੇ ਵਿੱਚ ਫਲਾਈਟਸ ਬੰਦ ਹੋ ਗਈਆਂ, ਕੁਛ NRI ਵੀਰ ਇੱਥੇ ਫਸ ਚੁੱਕੇ ਸੀ, ਉਹ ਸਾਨੂੰ ਮਿਲੇ ਵੀ, ਚਲੋ ਉਹਨਾਂ ਨੂੰ ਅਸੀਂ ਆਪਣੇ ਬਾਰੇ ਦੱਸਿਆ, ਉਹਨਾਂ ਨੇ ਸਾਨੂੰ ਦੱਸਿਆ ਤਾਂ ਉਹਨਾਂ ਨੇ ਬੜਾ ਐਪਰੀਸ਼ੀਏਟ ਕੀਤਾ ਕਿ ਯਾਰ ਤੁਸੀਂ ਬਹੁਤ ਵਧੀਆ ਹੋ ਇੱਥੇ ਆਪਣਾ ਕੰਮ ਕਰ ਰਹੇ ਹੋ, ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਫਸੇ ਹੋਏ ਹਾਂ, ਨਾ ਤਾਂ ਅਸੀਂ ਵਾਪਸ ਆਉਣ ਜੋਗੇ ਹਾਂ। ਸਾਨੂੰ ਉੱਥੇ ਵੀ ਅਸੀਂ ਚਲੋ ਇੱਕ ਉਹੀ ਗੱਲ ਕਿ ਸਾਡੇ ਸਿਰ 'ਤੇ ਵਕਤ ਪਿਆ ਹੋਇਆ ਸੀ, ਉੱਥੇ ਸਾਨੂੰ ਕਰਨਾ ਪੈਣਾ। ਅਗਰ ਅਸੀਂ ਚੰਗੇ ਹੁੰਦੇ, ਅਸੀਂ ਪਹਿਲਾਂ ਇਹ ਸੋਚਦੇ ਇੱਥੇ ਆਪਣਾ ਕੰਮ ਕਰਦੇ ਤਾਂ ਸ਼ਾਇਦ ਅਸੀਂ ਵੀ ਤੁਹਾਡੇ ਵਰਗਾ ਕੰਮ ਸ਼ੁਰੂ ਕਰਕੇ ਇੱਥੇ ਵਧੀਆ ਕਰ ਸਕਦੇ ਸੀ। ਤਾਂ ਲੋਕਾਂ ਨੇ ਕੋਈ ਐਪਰੀਸ਼ੀਏਟ ਕਰਕੇ ਜਾਂਦਾ ਸੀ, ਕਈ ਵਾਰ ਕੋਈ ਕਸਟਮਰ ਹੀ ਕਹਿ ਜਾਂਦਾ ਸੀ ਭਾਅ ਜੀ ਚੰਗੇ ਭਲੇ ਸਰਦਾਰ ਹੋ ਤੁਸੀਂ, ਇਹ ਆਪਣੇ ਵਾਸਤੇ ਕੰਮ ਨਹੀਂ ਬਣਿਆ, ਛੋਟਾ ਕੰਮ ਹੈ, ਕਦੇ ਅਸੀਂ ਇਹ ਕੰਮ ਕਿਸੇ ਨੂੰ ਕਰਦੇ ਨਹੀਂ ਦੇਖਿਆ। ਤਾਂ ਇੱਕ ਵਾਰ ਫੀਲ ਵੀ ਹੁੰਦਾ ਸੀ ਕਿ ਯਾਰ ਨਹੀਂ ਇਹ ਕਸਟਮਰ ਨੇ ਇਹ ਗੱਲ ਕਹਿ ਦੀ, ਪਰ ਫਿਰ ਦੁਬਾਰਾ ਉਹੀ ਗੱਲ ਕਿ ਮਨ ਦੇ ਵਿੱਚ ਆਉਂਦਾ ਕਿ ਨਹੀਂ ਨੈਗੇਟਿਵ ਨਹੀਂ ਹੋਣਾ, ਪੋਜ਼ਿਟਿਵ ਰਹਿਣਾ ਹਮੇਸ਼ਾ, ਕੋਈ ਗੱਲ ਨਹੀਂ। ਅਗਰ ਕਿਸੇ ਚੰਗੇ ਰਸਤੇ 'ਤੇ ਆਪਣਾ ਥੋੜ੍ਹਾ ਅਲੱਗ ਤੋਂ ਦੁਨੀਆ ਨਾਲੋਂ ਕੁਛ ਵੱਖਰਾ ਕਰਕੇ ਦੇਖੀਏ ਨਾ, ਵੱਖਰਾ ਕਰਨ ਦੇ ਲਈ ਆਪਾਂ ਸੋਚੀਏ ਤਾਂ ਤਾਨੇ ਮਿਹਨਤ ਹਰ ਇੱਕ ਨੂੰ ਸੁਣਨੇ ਪੈਂਦੇ ਆ। ਅਸੀਂ ਵੀ ਉਹ ਤਾਨੇ ਮਿਹਨੇ ਸੁਣੇ, ਪਰ ਅਸੀਂ ਆਪਣੇ ਆਪ ਨੂੰ ਕਦੇ ਨੈਗੇਟਿਵ ਨਹੀਂ ਲੈ ਕੇ ਗਏ, ਅਸੀਂ ਪੋਜ਼ਿਟਿਵ ਹੀ ਰਹੇ। ਭਾਈ ਗੱਲ ਹੁੰਦੀ ਆ ਕਿ ਬੈਕਬੋਨ ਹੁੰਦੀ ਹੈ, ਕੋਈ ਪੋਜ਼ਿਟਿਵਿਟੀ ਹੁੰਦੀ ਹੈ ਜਿਹੜੀ ਸਾਨੂੰ ਹਮੇਸ਼ਾ ਅੱਗੇ ਵਧਣ ਲਈ ਕਹਿੰਦੀ ਰਹਿੰਦੀ ਹੈ, ਅਤੇ ਉਹ ਕਿਹੜੀ ਪੋਜ਼ਿਟਿਵਿਟੀ ਸੀ, ਉਹ ਕੌਣ ਸੀ ਜਿਹਦੇ ਵੱਲੋਂ ਹਮੇਸ਼ਾ ਹੱਲਾਸ਼ੇਰੀ ਮਿਲੀ ਜਿਹਦੇ ਕਰਕੇ ਤੁਸੀਂ ਐਡੇ ਵੱਡੇ ਜ਼ਿੰਦਗੀ ਦੇ ਰਿਸਕ ਉਠਾਏ ਨੇ? ਭਾਈ ਹੱਲਾਸ਼ੇਰੀ ਦੀ ਗੱਲ ਕਰੀਏ ਤਾਂ ਪਹਿਲੇ ਦਿਨ ਤੋਂ ਹੀ ਪੇਰੈਂਟਸ ਦੀ ਸਪੋਰਟ ਬਹੁਤ ਰਹੀ ਹੈ, ਪੇਰੈਂਟਸ ਨੇ ਸਪੋਰਟ ਕੀਤੀ ਆ, ਕਦੇ ਵੀ ਕਿਸੇ ਕੰਮ ਤੋਂ ਪਹਿਲਾਂ ਪਹਿਲੇ ਦਿਨ ਤੋਂ ਹੀ ਉਹਨਾਂ ਨੇ ਇਹੀ ਸਮਝਾਇਆ ਕਿ ਕੋਈ ਚੰਗਾ ਕੰਮ ਹੀ ਕਰਨਾ, ਤੁਸੀਂ ਮਾੜੇ ਕੰਮ ਵੱਲ ਨਹੀਂ ਜਾਣਾ। ਸਟਾਰਟਿੰਗ ਤੋਂ ਸਕੂਲਿੰਗ ਦੇ ਵਿੱਚ ਵੀ, ਉਸ ਤੋਂ ਬਾਅਦ ਕਾਲਜ ਦੇ ਵਿੱਚ ਵੀ, ਜਿਵੇਂ ਜਿਵੇਂ ਅਸੀਂ ਕਦੇ ਮਾੜੇ ਕੰਮ ਵੱਲ ਤਾਂ ਕਦੇ ਧਿਆਨ ਸਾਡਾ ਗਿਆ ਹੀ ਨਹੀਂ। ਪਹਿਲੇ ਦਿਨ ਤੋਂ ਗੁਰੂ ਮਹਾਰਾਜ ਦੇ ਲੜ ਲੱਗੇ ਸੀ, ਉਹੀ ਸੋਚ ਸੀ ਕਿ ਚਲੋ ਠੀਕ ਹੈ ਆਪਣਾ ਚੰਗਾ ਹੀ ਕਰਾਂਗੇ, ਹਮੇਸ਼ਾ ਕਿਸੇ ਦਾ ਭਲਾ ਕਰਾਂਗੇ ਤੋ ਚੰਗੇ ਰਾਹ ਚੱਲਾਂਗੇ। ਉਸੇ ਸਪੋਰਟ ਦੇ ਨਾਲ ਚਲੋ ਅੱਗੇ ਅੱਗੇ ਚੱਲਦੇ, ਹੁਣ ਵੀ ਜਦੋਂ ਅਸੀਂ ਆਪਣੀ ਥੋੜ੍ਹਾ ਬਹੁਤਾ ਦੱਸਿਆ, ਪੇਰੈਂਟਸ ਨੂੰ ਦੱਸਿਆ ਕਿ ਅਸੀਂ ਇਹ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਇਹ ਠੀਕ ਲੱਗ ਰਿਹਾ, ਤਾਂ ਪੇਰੈਂਟਸ ਨੇ ਇੱਕ ਵਾਰ ਵੀ ਸਾਨੂੰ ਇਹ ਗੱਲ ਨਹੀਂ ਕਹੀ ਨਹੀਂ ਇਹ ਛੋਟਾ ਕੰਮ ਹੈ ਤੁਸੀਂ ਨਾ ਕਰੋ, ਪੇਰੈਂਟਸ ਨੇ ਇਹੀ ਕਿਹਾ ਕੋਈ ਗੱਲ ਨਹੀਂ ਤੁਸੀਂ ਸਮਝਦਾਰ ਹੋ, ਆਪਣਾ ਫੈਸਲਾ ਖੁਦ ਲੈ ਸਕਦੇ ਹੋ, ਅਸੀਂ ਤੁਹਾਡੇ ਨਾਲ ਆ, ਤੁਸੀਂ ਜੋ ਕਰਨਾ ਕਰੋ। ਅੱਛਾ, ਪਰਿਵਾਰ ਦੇ ਵਿੱਚ ਭਾਈ ਕੌਣ ਕੌਣ ਹੈ? ਪਰਿਵਾਰ ਦੇ ਵਿੱਚ ਭਾਈ ਫਾਦਰ, ਮਦਰ, ਬ੍ਰਦਰ ਹੈ ਛੋਟਾ, ਵਾਈਫ ਹੈ, ਇਹ ਗੁੜੀਆ ਹੈ 1.5 ਸਾਲ ਦੀ। ਅਤੇ ਬਾਈ ਜੇ ਮੈਂ ਗੱਲ ਕਰਾਂ ਕਿ ਜਿਹੜੇ
हाँ बिहार वाले उही गल तुसी देखो कि उस पंजाबी कल्चर तो असी विसर गए उहदे कारण साडा इहो जिहा सिस्टम बन गया कि सानू हरेक नू इह लगदा कि असी इत्थे अपना कम कर नहीं सकते। मेन साडी थिंकिंग इह होगी कि सानू लोकी इह कहणगे उह असी वी आखर दे विच हुण असी फॉरन कंट्री जांदे आ उत्थे जाके असी लेबर वर्क ही कर रहे हां। साडे सूबे दे विच तुसी देखो कि बाहरले सूबियां तों कई लोग आ रहे आ, हुण तुसी देखो बिहार तों उत्तराखंड तों यूपी तों एमपी तों किन्ने लोग आ के इत्थे लेबर वर्क कर रहे, लेबर वर्क करके उन्होंने अपने घर भी इत्थे बना ले, इत्थों दे रेजिडेंशियल हो गए, उन्होंने अपना आ के इत्थे अगर इन्नी डिवेलपमेंट कर सकते आ अपने परिवार उन्होंने इत्थे बुला ले अपने पंजाब दे विच। मैनूं इह लगदा कि 40% तां सानूं उही बाहरली देखण नूं मिलदे आ, असी किसी भी काम दे विच देखीए साडे पंजाबी तां करदे ही नहीं, हरेक सोचता कि नहीं यार उत्थे जाके असी होरां दे थल्ले कम करन दी बजाए असी क्यों ना इत्थे अपने कम सांभ लीए। साडे खेतां दे विच वी उही बिहारी कम कर रहे आ पंजाबी, साडा तां उही रह गया कि असी चिट्टा कुर्ता पजामा पा के ट्रैक्टर ते बैठ के बस वाही करन जोगे रह गए, असीं खेतों के चंगे तरीके काम नहीं कर सकते। साढ़े वो जोड़ा धोन के एक किल आ गया ना वो असी किल अपना किल नहीं कढ़ना, धोन साड़ी उच्ची की उच्ची रहनी चाहिए, सानू यह है कि भावें खोखले हो जाइए, जमीर साढ़े जमीर भी है, सानू पेरेंट्स की सपोर्ट भी है, महाराज ने भी सानू किरत करनी सिखाई है। असी इन्ना क ज़्यादा शोप के पिछे लग गए चाहे असी बैंकों तो करजे चक लीए कुछ भी कर लीए, बस असी अपना लोगों असी यह चीज़ दिखाई है कि असी बहुत व्डे हाँ, असी किसी वालों घट नहीं है भावें साढ़े पिछे कुछ भी ना हो। एक मैं जहन च सवाल आया, दसंबर के कम बहुत ठंडा पै जाता फिर गुजारा किमें चलता? दसंबर के भाई लास्ट टाइम तो यह कि चलो जॉब चल रही थी, लॉकडाउन खत्म होया कि नवंबर तो बाद नवंबर के ही चलो रिलैक्सेशन वधिया स्कूल ओपन हो गए सी, नवंबर दसंबर जॉब चली, उस तो बाद जनवरी फरवरी जिवें सर्दी के दिन होंगे उदों भी जॉब चल रही थी, लास्ट ईयर तो जॉब ही कंटिन्यू की, उस तो बाद असी ये काम अपना कंटिन्यू कर लिया आइसक्रीम का। हुण सोच रहे हैं कि हुण लग रहा है कि चलो एक डेढ़ महीने का काम ये सीजन का होर आइसक्रीम का रह गया, हुण नाल असी थोड़ा अपना आइसक्रीम का ऑनलाइन भी कर रहे हैं स्विगी जोमैटो से, बाकी पार्टी फंक्शन वगैरह जिन्हें असी लवेंगे अगर सानू कोई ऑर्डर मिलेंगे तो असी वो भी नाल कवर करांगे, बाकी थोड़ा देख रहे हैं कि फास्ट फूड वगैरह का ट्राई करके देखते हैं, सर्दियों के फास्ट फूड का कम हो गया, सूप वगैरह का हो गया, गर्म चीज़ों का जो भी काम है वधिया चलता है, चलो वो ट्राई करते हैं, थोड़ा रिस्क आ लाइफ के पर लवेंगे जरूर वो भी करके देख। रिस्क रुस्क तो भाई डर नहीं लगता है भाई? देखो इंसान ने अगर किसी चंगे रस्ते आप चल रहे हैं अगर किसी मंजिल पर आप पहुँचना तो रिस्क तो लाइफ के लेना पेगा, अगर असी यह सोच के बैठ गए कि हाँ ये काम करिए ना करिए फिर तो असी अपना एक पैर अगे कदम नहीं अगे पट सकते, अगर लाइफ के रिस्क लवेंगे तो ही असं किसी मंजिल पर पहुँचा तो ही असी अपनी लाइफ के सक्सैस हो सकते हैं, नहीं कोई रस्ता नहीं है सक्सैस का। भाई वीर बहुत सोहनिया गल्ला करते नवनी लवनीत तुसी, रब करके जोड़े भी सुपने सोचे ना वो साकार होने, बहुत बहुत धन्यवाद। थैंक यू भाई, थैंक यू। सो दर्शकों ये भाई लवनीत हो रही सी अर्बन स्टेट फेस टू के आइसक्रीम की लेडी रेहड़ी लाते हैं, बी टैक इन्हों की हुई है, एक मास्टर की पढ़ा जॉब छड़ के एक मास्टरी छड़ के स्कूल दे विच टीचिंग लाइन छड़ के ये आइसक्रीम की रेहड़ी लाउन लग गए। सो जज्बे वाली ये एक इंटरव्यू है, जिहड़े लोग वेले घर बैठे है कोस दे अपनी किस्मत नूं ओए वीडियो जरूर देखियो ते अगे तो अगे तक इस वीडियो जरूर पहुँचाए, उम्मीद है गलबात पसंद आई होगी, जुड़े रहो खबरी डाकिया के नाल, मैनू मनी परवेज़ नूं दिओ इजाजत, धन्यवाद।